ट्रक और ट्रॉले की हुई टक्कर, एक चालक की आग से जलकर हुई मौत, दूसरा हुआ जख्मी। फिरोजपुर जीरो हाईवे पर पड़ते गांव कुलगढ़ी और लोहगढ़ के पास ट्रक और ट्राले की जबरदस्त टक्कर होने से भयानक हादसा हो गया। इस दौरान हादसे में तेल की टंकी फटने के कारण आग लग गई और एक चालक की आग में जलने से मौके पर ही मौत हो गई, जबकि दूसरा चालक गंभीर रूप से जख्मी हो गया। प्राप्त जानकारी अनुसार धान के साथ भरे हुए ट्रॉले को हादसे होते हुए ही आग लग गई, जिसमें ट्रॉले का चालक जलकर मौके पर ही मौत हो गई, जबकि दूसरे ट्रक के चालक की हालत भी नाजुक बताई जा रही है। हादसे की सूचना मिलते ही संबंधित थाने की पुलिस उक्त घटनास्थल पर पहुंच गई है और पुलिस की तरफ से कार्रवाई शुरू कर दी गई है। इस हादसे बारे जानकारी देते हुए एसएचओ ने बताया कि सुरजीत पुत्र हदायत निवासी ममदोट धान को ट्रक में भरकर ममदोट से जीरे की तरफ जा रहा था और सामने से आ रहा ट्रॉला, जिसका चालक बलकार सिंह पुत्र हंसा सिंह जीरे से आ रहा था, तो तेज रफ्तार और लापरवाही के चलते टक्कर हो गई और ट्रक को आग लग गई, जिसके साथ धान को भी काफ़ी नुकसान हो गया। आग लगने के साथ सुरजीत पुत्र हदायत निवासी ममदोट की मौके पर मौत हो गई। पुलिस की तरफ से कार्रवाई की जा रही है। फिरोजपुर से सुखचैन सिंह की खास रिपोर्ट। केरी चंगी तरह सारी दिखा ला बलवीर एक नु फोड़ा ले जा तो उत्तो कर वो ट्राली आ गई कुछ तो कंफर्म कर ले चलो उनका बड़ी बाइट तक जेडी पार्टी ये करी जेड़ा मोटा गंदा लगे उसे बनाई जाओ उसके में कर जा और बढ़िया आ जाओ भी आगे बंदे और पीछे फट हाँ चशन दी ठीक है ओ ठीक है डीजल अजे भी डोलता पाया डीजल ओदा डुल्लिया ना ओ अजे भी डोलता पाया ये क्रैश है ना ਭਾਈ ਉਹ ਸੱਚਾ ਪਰ ਉਹ ਜਿਹੜਾ ਐਕਸੀਡੈਂਟ ਹੋਇਆ ਲੋਗੜ ਇਹ ਸੁਬਾਹ ਆ ਕੇ ਰਾਤ ਦਾ ਹੀ ਹੈ ਨਹੀਂ ਅੱਗ ਲੱਗੀ ਨਹੀਂ तो अपने भाई चलो कोई
ਸਾਫ ਦੇ ਪਾਸੇ ਰੱਖਣਗੇ ਤੇ ਧਾਕ ਬਾਬਾ ਮਾਰ ਲੱਗੇਗਾ ਉਹ ਕੀ ਕਰਕੇ ਲਾ ਲਿਆ ਰਾਤ ਤੋਂ ਇੱਕ ਹੈਗੀ ਕੋਣੀ ਦੀ ਵੀਰ ਸਿੰਘ ਜੀ ਇਹ ਜਿਹੜਾ ਅੱਜ ਡਰਾਈਵਰ ਸੀ ਕੀ ਦਾ ਉਹਦਾ ਕੌਣ ਸੀ ਕਿ ਕੀ ਲੱਗਦਾ ਸੀ ਆਪਣੇ? ਬ੍ਰਦਰ ਜੀ ਹਾਂ, ਇਹ ਹਾਦਸਾ ਕਿੱਥੇ ਹੋਇਆ ਤੇ ਕਿਸ ਤਰ੍ਹਾਂ ਹੋਇਆ? ਕੋਲਗੜੀ ਤੋਂ ਅੱਗੇ ਹੋਇਆ ਜੀ ਹਾਦਸਾ ਜੀ। ਹਾਂ, ਕਿਵੇਂ ਹੋਇਆ? ਪਿੱਛੇ ਜਾਂਦਾ ਪਿਆ ਸੀ ਮੈਂ ਜੀ, ਅੱਗੇ ਪਠਾਨਕੋਟ ਤੋਂ ਗੱਡੀ ਆਉਂਦੀ ਪਈ ਸੀ ਜੀ, ਉਹ ਕਿਹੜੀ ਗੱਡੀ ਸੀ? ਉਹ ਵੀ ਵੱਡਾ ਟਰੱਕ ਸੀ ਜੀ। ਅੱਛਾ, ਇਹ ਕਿਸ ਗੱਡੀ ਤੇ ਜਾ ਰਹੇ ਸੀ? ਇਹ ਵੀ ਵੱਡੇ ਟਰੱਕ ਤੇ ਜਾ ਰਿਹਾ ਸੀ। ਅੱਛਾ, ਹਾਦਸਾ ਕਿਵੇਂ ਹੋਇਆ ਮਤਲਬ? ਹਾਦਸਾ ਇਹ ਤਾਂ ਆਪਦੀ ਸਾਈਡ ਚੱਲਿਆ ਸੀ ਜੀ, ਹੂੰ ਹੂੰ। ਉਹ ਦੂਸਰੇ ਜਿਹੜਾ ਪਠਾਨਕੋਟ ਤੋਂ ਗੱਡੀ ਆ ਰਹੀ ਸੀ ਉਹਨੇ ਓਵਰ ਸਾਈਡ ਆ ਕੇ ਗੱਡੀ ਮਾਰੀ ਜਾਂਦੇ, ਗੱਡੀ ਵੱਜਣ ਕਰਕੇ ਗੱਡੀ ਨੂੰ ਅੱਗ ਲੱਗ ਗਈ ਹੈ ਜੀ। ਹਾਂਜੀ, ਹਾਂਜੀ, ਤੇ ਮੌਕੇ ਤੇ ਹੀ ਸੜ ਗਈ ਆ ਗੱਡੀ, ਤੇ ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਦੀ। ਤੇ ਕਿੰਨੇ ਜ਼ਖਮੀ ਹੋਏ ਨੇ ਉਹਨਾਂ 'ਚ? ਇੱਕ ਅੱਧਾ ਹੀ ਹੋਇਆ ਜ਼ਖਮੀ, ਉਹਨਾਂ 'ਚੋਂ ਕਿੰਨੇ ਹੋਏ? ਉਹਨਾਂ 'ਚ ਇੱਕ ਹੀ ਹੋਇਆ ਜ਼ਖਮੀ ਜੀ, ਜਿਹੜਾ ਮੇਰਾ ਬ੍ਰਦਰ ਸੀ ਉਹਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ। ਅੱਛਾ, ਸੜ ਗਿਆ, ਬਿਲਕੁਲ ਹੀ ਸੜ ਗਿਆ? ਹਾਂਜੀ ਹਾਂਜੀ, ਬਿਲਕੁਲ ਸੜ ਗਿਆ ਜੀ। ਅੱਛਾ, ਕਿੰਨੀ ਕੁ ਉਮਰ ਸੀ ਉਹਨਾਂ ਦੀ? 42 ਸਾਲ ਉਮਰ ਜੀ। ਕਿੰਨੇ ਬੱਚੇ ਨੇ? 2 ਬੇਟੀਆਂ, ਇੱਕ ਬੇਟਾ ਹੈ ਜੀ। ਹਾਂ, ਤੁਸੀਂ ਕੀ ਹੁਣ ਮੰਗ ਕਰਦੇ ਹੋ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਮੰਗ ਕਰਦੇ ਹਾਂ ਵਿੱਚੋਂ ਸਰਕਾਰ ਦੇ ਦੇਵੇ ਤਾਂ ਚੰਗਾ ਹੀ ਹੈ, ਇਨਸਾਫ ਮਿਲਣਾ ਚਾਹੀਦਾ ਸਾਨੂੰ ਕੋਈ। ਰੂਸਾ ਤੋਂ ਮਧੋੜ ਤੋਂ ਗੱਡੀ ਆ ਰਹੀ ਸੀ ਝੋਨੇ ਦੀ ਲੱਦੀ, ਹਾਂਜੀ ਤੇ ਅੱਗੋਂ ਬਜਰੀ ਦਾ ਟਰੱਕ ਆ ਰਿਹਾ ਸੀ, ਹਾਂਜੀ। ਇਹ ਟਕਰਾਅ ਹੋ ਗਿਆ ਦੋਵਾਂ ਦਾ, ਤੇ ਟੈਂਕੀ ਫਟਣ ਕਰਕੇ ਅੱਗ ਲੱਗ ਗਈ ਝੋਨੇ ਵਾਲੀ ਗੱਡੀ ਨੂੰ, ਅੱਛਾ ਅੱਛਾ। ਤੇ ਡਰਾਈਵਰ ਵਿੱਚ ਹੀ ਸੜ ਗਿਆ ਹੈ। ਇਹ ਕਿ ਦੋਵਾਂ ਗੱਡੀਆਂ ਨੂੰ ਅੱਗ ਲੱਗੀ ਜਾਂ ਇੱਕ ਨੂੰ ਨਹੀਂ, ਲੱਗੀ? ਇੱਕ ਨੂੰ ਲੱਗੀ ਹੈ, ਇਹ ਝੋਨੇ ਵਾਲੀ ਗੱਡੀ ਨੂੰ ਲੱਗੀ ਹੈ। ਅੱਛਾ, ਡਰਾਈਵਰ ਦੀ ਮੌਕੇ ਤੇ ਮੌਤ? ਮੌਤ ਹੋ ਗਈ, ਵਿੱਚ ਹੀ ਸੜ ਗਿਆ ਸਭ ਤੋਂ ਵੀ। ਹੋਰ ਕੋਈ ਹੈਗਾ ਸੀ ਡਰਾਈਵਰ ਦੇ ਨਾਲ ਕੋਈ? ਨਹੀਂ, ਡਰਾਈਵਰ ਕੱਲਾ ਹੀ ਸੀ। ਅੱਛਾ ਅੱਛਾ। ਹਾਂਜੀ ਹਾਂਜੀ, ਹੁਣ ਇਹ ਦੱਸੋ, ਇਹ ਗੱਡੀ ਓਵਰਲੋਡ ਸੀ ਜਾਂ ਕਿਸ ਤਰ੍ਹਾਂ ਸੀ? ਗੱਡੀ ਦਾ ਓਵਰਲੋਡ ਹੀ ਹੁੰਦੀਆਂ ਨੇ ਅੱਜ ਕੱਲ੍ਹ, ਪਾ ਲੈਂਦੇ ਮਾਲ। ਜੀਤ ਪੁੱਤਰ ਹਦਾਇਤ ਵਾਸੀ ਮਹਦੋਟ ਟਰੱਕ ਝੋਨਾ ਲੋਡ ਕਰਕੇ ਜਿਹੜਾ ਫਿਰੋਜ਼ਪੁਰ ਤੋਂ ਜੀਰਾ ਸਾਈਡ ਨੂੰ ਜਾ ਰਿਹਾ ਸੀ, ਤੇ ਸਾਹਮਣੇ ਤੋਂ ਇੱਕ ਟਰੱਕ ਜਿਸ ਦਾ ਡਰਾਈਵਰ ਜਿਹੜਾ ਬਲਕਾਰ ਸਿੰਘ ਪੁੱਤਰ ਹੰਸਾ ਸਿੰਘ ਵਾਸੀ ਨਸ਼ਹਿਰਾ ਗੁਰਦਾਸਪੁਰ ਵੱਲੋਂ ਕ੍ਰੈਸ਼ਰ ਦੇ ਨਾਲ ਲੋਡ ਟਰੱਕ ਤੇ ਆ ਰਿਹਾ ਸੀ, ਜਿਹੜਾ ਬਹੁਤ ਹੀ ਤੇਜ਼ ਰਫ਼ਤਾਰ ਤੇ ਲਾਪਰਵਾਹੀ ਨਾਲ ਚਲਾਉਂਦਾ ਆਇਆ, ਤੇ ਉਹਨੇ ਝੋਨੇ ਵਾਲੇ ਟਰੱਕ ਦੇ ਵਿੱਚ ਟਰੱਕ ਮਾਰਿਆ, ਜਿਸ ਨਾਲ ਉਹ ਝੋਨੇ ਦੇ ਟਰੱਕ ਨੂੰ ਅੱਗ ਲੱਗ ਗਈ। ਤੇ ਅੱਗ ਲੱਗਣ ਕਾਰਨ ਜਿਹੜਾ ਉਸਦਾ ਡਰਾਈਵਰ ਆ ਸਰਜੀਤ ਪੁੱਤਰ ਹਦਾਇਤ, ਤੇ ਅੱਗ ਨਾਲ ਝੁਲਸ ਕੇ ਦੀ ਮੌਕੇ ਤੇ ਮੌਤ ਹੋ ਗਈ, ਤੇ ਟਰੱਕ ਦਾ ਤੇ ਝੋਨੇ ਦਾ ਕਾਫੀ ਨੁਕਸਾਨ ਹੈ। ਇਹ ਕਿੰਨੇ ਜ਼ਖਮੀ ਨੇ ਸਰ ਦੂਜੇ ਟਰੱਕ ਦੇ ਵਿੱਚ? ਦੂਸਰੇ ਟਰੱਕ ਦਾ ਜਿਹੜਾ ਡਰਾਈਵਰ ਆ ਉਹ ਜ਼ਖਮੀ ਆ, ਉਹਦੇ ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਇੱਕੋ ਬੰਦਾ ਜ਼ਖਮੀ ਹੈ। ਅੱਛਾ, ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਔਰ ਸਰ? ਚਲੋ ਜਿਹੜੀ ਆ ਸਮੇਂ ਸਿਰ ਮੌਕੇ ਤੇ ਪਹੁੰਚ ਕੇ ਜੀ ਕਾਰਵਾਈ ਕੀਤੀ ਗਈ, ਟ੍ਰੈਫਿਕ ਪੁਲਿਸ ਪਹੁੰਚ ਗਈ, ਫਾਇਰ ਬ੍ਰਿਗੇਡ, ਐਂਬੂਲੈਂਸ, ਤੇ ਜਿਹੜਾ ਉਹ ਟ੍ਰੈਫਿਕ ਜਿਹੜੀ ਚਾਲੂ ਕਰਵਾ ਦਿੱਤੀ ਗਈ ਹੈ, ਤੇ ਦੂਸਰੇ ਡਰਾਈਵਰ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।